देश दुनिया च वसदे पंजाबियों नूं जी आया। मैं हरजिंदर सिंह रंधावा, तुसीं देख रहे हो पंजाब टैलीविजन और मेरे नाल ने सीनियर जर्नलिस्ट राजीव भास्कर। भास्कर साहब जी आया, बहुत बहुत शुक्रिया रंधावा जी। भास्कर साहब, सियासत किसी की सकी नहीं होंदी ते सत्ता दे विच कुछ भी सहज नहीं होंदा। पहला कैप्टन अमरिंदर सिंह वर्गे घाग सियासतदान नूं चक के बाहर मारिया कांग्रसी कलेश ने, ते हुण एक होर बली लै लीजे। जेकर इन्हां वर्तारियां नूं तुसीं नीज ना वेखोगे तां खबरां निकलदियां रहियां। अखे पिछली मीटिंग च मुख्यमंत्री ते कांग्रेसी प्रधान सिद्धू दे विच कुछ भी ठीक नहीं सी। अखे तूं तूं मैं मैं तक गल आ गई, तुसीं सांभ लो, दो महीनियां च जो कर हुंदा कर लो, नौबत इत्थों तक आ गई। ये मैं तुहाडे तों जानना है कि सचमुच यही वापरिया जां कंसोआं ने, कंसो तां उन्ना चिर निकलदी नहीं जिन्ना चिर कोई कढ़दा नहीं, ते अंदर सुनिया वाहवा लोग सीगे, गल तां बाहर आई जांदी है। इहदे अगले बन्ने झाकोगे तां इह सारे कलेश दौरान बने वैक्यूम सियासी खला नूं भरन लई दोवें पार्टियां अकाली दल और आम आदमी पार्टी जोर लाउंदियां रहियां, लेकिन पूरी तरह नाकाम साबित होईयां दिसदियां। कैप्टन अमरिंदर सिंह ग्रैब करना चाहुंदे आ इहनूं, लेकिन पैंदियां ही उहनां दी इक धिर जिते टेक सी, उहने कहा ना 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 असी नहीं आउंदे नेड़े। ब्रह्मपुरे का बयान कैप्टन अमरिंदर सिंह दे तुरन तों पहला ही बेशगन होण वर्गी गल आ। ते जे तुसीं घटनावां नूं नीज ला के देखोगे तां इस वेले सब तों नाजुक स्थिति बनी हुई है प्रदेश दे गवर्नेंस दी। मैं तुहाडे वल परतदा है, बहुत सारियां होर घटनावां जिन्हां दे उत्ते टिप्पणी करांगे, लेकिन मैनूं इह दस्सिओ कि जदों हरीश रावत छुट्टी मंगदे ने और कांग्रेस हाईकमांड नूं कहिंदे ने, इह कोई सहज वर्तारा नहीं। हरीश रावत उह वी जनरल सकत्तर कांग्रेस दे इंचार्ज पंजाब दे सत्ता दे विच ने, इलैक्शन आउण वाली है, तुहानूं वी पता जिहड़े इंचार्ज हुंदे आ इलैक्शन दे नेड़े जदों टिकटां वंडियां जाणियां हुंदियां उहनां दी भूमिका किड्डी वड्डी हो जांदी, सौख्या नहीं कोई छड्ड के जांदा। पहली गल ते हाईकमांड ने नाकाम असफल होण करके शायद उहनां नूं पासे आउण लई कहता, मूंह दिखाई लई इह वी कहता कि मंग वी आप कर दो। दूजे बन्ने एक कलेश दे विच सब तो ज्यादा जे किसी का व्यक्तिगत तौर पर अक्स का नुकसान होया हरीश रावत का, वो कदे सिद्धू की कोठी कदे कैप्टन दे सिस्मा कदे किते गल बनी नहीं, अगलिया घट्यों कौडी करके रखता। मैनू खोल के समझायो हरीश रावत किहड़ा दर्द लैके जन्म भूमि नूं जा रहे, कहिंदे करम भूमि तां ही बचो जे जन्म भूमि हो, की कहने हो रंधावा जी? जिस तरीके नाल हरीश रावत उहनां दा रोल रहा, खास करके जिहड़ा पंजाब दे विच कलेश मचिया सीगा जिहनूं आपां सिद्धू बनाम कैप्टन भी कह दिंदे आ, और हुण उह कलेश दा नवां नाम आ गया सिद्धू बनाम चन्नी। जिहड़ा सिद्धू बनाम कैप्टन दा कलेश सीगा उहदे विच कई बार इदां लग्गिया कि हरीश रावत उहनां दा रोल उदां दा हैगा कि जिद्दां मुंडा कुड़ी नाराज़ हो के कदी मुंडे नूं मनांदे ने कदी कुड़ी नूं मनांदे ने, और लगदा है कि भी अज पैचअप हो जाएगा। जिद्दां महिला थाना दा रोल नहीं हुंदा कि भी दोनों पार्टियां नूं इकट्ठे बिठा दो, बड़ा इकट्ठे बिठाउण दी गल शायद मैनूं लग्गिया नहीं कि किसी जगह होई। पर हरीश रावत उहनां दा जद नाराज चन्नी उहनां और एक गड्डी भर के जाती है देहरादून, उत्थे उह स्टेटमेंट दे दिंदे ने कि अगले इलैक्शन कैप्टन अमरिंदर सिंह दी लीडरशिप दे विच ही लड़े जाणगे। इस स्टेटमेंट तों नवजोत सिंह सिद्धू उहनां खफा हो जांदे ने, और जिहड़े गए सीगे उतारन उह चार या पांच दिन बाद 40 एमएलएयां दी चिट्ठी दा जिक्र हुंदा है। यानी जो कुछ भी होया उह प्लैंड वे नाल हो रहा सीगा। हरीश रावत उहनां दी भूमिका दे उत्ते कई बार सिद्धू उहनां ने उंगल चक्की, और कई बार कैप्टन अमरिंदर सिंह भी उहनां तों नाराज़ नज़र आए कि उह अपना रोल या हाईकमान नूं मेरा मैसेज सही तरीके नाल नहीं पहुँचा रहे। पर इस काडो कलेश दे विच जिहड़े उत्तराखंड दे विच इलैक्शन हैगे हैं उत्थे किसी ना किसी जगह हरीश रावत दा एक वड्डा स्टेक उत्थे हैगा। ਉਹ ਮੁੱਖ ਮੰਤਰੀ ਵਜੋਂ ਉੱਥੇ ਪ੍ਰੋਜੈਕਟ ਹੋਣਾ ਚਾਹੁੰਦੇ ਨੇ। ਜਿੱਦਾਂ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਕਲੇਸ਼ ਪਾ ਕੇ ਬੈਠੇ ਸੀਗੇ, ਹਾਂ ਹਰੀਸ਼ ਰਾਵਤ ਉਹਨਾਂ ਨੇ ਉੱਤਰਾਖੰਡ ਦੇ ਵਿੱਚ ਕਲੇਸ਼ ਤੇ ਨਹੀਂ ਪਾਇਆ, ਪਰ ਹਜੇ ਤੱਕ ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਵਜੋਂ ਉੱਤਰਾਖੰਡ ਦੇ ਵਿੱਚ ਨਹੀਂ ਨਵਾਜਿਆ ਸੀਗਾ। ਹੁਣ ਇਸ ਕਲੇਸ਼ ਦੇ ਚੱਕਰ ਵਿੱਚ ਆਏ ਦਿਨ ਚੰਡੀਗੜ੍ਹ ਦੇ ਚੱਕਰ ਲਾਉਣੇ ਪੈਂਦੇ ਸੀ ਉਹਨਾਂ ਨੂੰ, ਅਤੇ ਆਪਣੀ ਸਟੇਟ ਦੇ ਵਿੱਚ ਆਪਣੇ ਖਿਲਾਫ ਚੱਲ ਰਹੀ ਮੁਹਿੰਮ ਨੂੰ ਕੰਟਰੋਲ ਕਰਨ ਵਾਸਤੇ ਉਹਨਾਂ ਦੇ ਕੋਲ ਟਾਈਮ ਨਹੀਂ ਬਚਦਾ ਸੀਗਾ। ਨਹੀਂ ਪਰ ਮੈਂ ਭਾਸਕਰ ਨਹੀਂ, ਇਹ ਤਾਂ ਹੈ, ਇਹ ਤਾਂ ਬਣੀ ਬਣਾਈ ਸਟੇਟਮੈਂਟ ਆ। ਤੁਸੀਂ ਸਿਆਸੀ ਘਾਗ ਹੋ, ਵਿਸ਼ਲੇਸ਼ਣ ਦੇ ਨਜ਼ਰੀਏ ਤੋਂ ਬਚ ਕੇ ਨਾ ਲੰਘੋ। ਆ ਚੰਡੀਗੜ੍ਹ ਦੇ ਗੇੜੇ ਕਿਹੜੇ
दूजे दर्जे वाली ट्रेन चलाने पैंदे सी, आ चौपर उठदा सी एक जगह दूजी जगह जा पैंदा सी, की फर्क पैंदा जी। ते चंडीगढ़ दे विच वी मैरियट वर्गे होटल सदा खुले मिलदे सी, सत्ता दी पूरी पूरी रोशनी सी, अगे भी एस्कॉर्ट पिछे भी एस्कॉर्ट, कई कुछ सी, रोशनियां सी, रंगीनियां सी, कौन छड़दा जे जिन्ना चिर बाम रोड के छड़ाया नहीं। पुछो जाके सिसवां दे बाहरले पन्ने खलो के हुण उत्थे उल्लू बोलदे, कदे छड़दे सी कैप्टन अमरिंदर सिंह, तो छड़ाई जांदी आ भास्कर साहब, सत्ता जहर हुंदी आ। इह सोनिया गांधी ने मुंडे नूं कहा सी, पर जहर प्याला हाथ च रखी तां कोई छड़दा नहीं, सत्ता दा जहर कोई नहीं जे मेज ते रखदा, कहिंदा बुल्लां दे कोल रवे। हुण टिप्पणी दिओ। होटलों की गल तुसीं करती, हैलीकॉप्टरां की गल भी की, बस एक गल भुल गए, जिहड़े पंजाब दे विच आम पोलीटिशियन नाल किसी नाल भी गल कर लो, पंजाब दा इंचार्ज जिहड़ा हुंदा है, खास करके जनरल सैकटरी या हाईकमान ने लाया हुंदा है, उहदी पंजों उंगलियां घिओ च हुंदी है। इह बिल्कुल ठीक कह रहे हो, और अक्सर भावें इस गल दे कोई सबूत नहीं है, पर उहनां दी उहनां दे टोर टप्पे दा, उहनां दी खातिरदारी दा, उन्हां दे शगन शुगन का पूरा ख्याल रखा जाता सीगा पंजाब दे मुख्यमंत्री कैप्टन अमरिंदर सिंह उन्हां वालों। और हुण पता नहीं, चलो नवे मुख्यमंत्री बने ने, हुण की रिवाज है, लेकिन पहले यह रिवाज आशा कुमारी उन्हां दे टाइम विच भी चलता सीगा कि पूरी सेवा पानी उन्हां दी होए जिहड़ा दिल्लियों भेजा गया। पर हाँ, तुहाडी इस गल च दम हैगा कि छड्डना औखा सीगा जब तुहाडी पंजों उंगलियां घिओ च होए, पर हुण घिओ गर्म सीगा, कई बार उंगल सड़न का भी डर लगता है। झाती मारो पुराने दौर दे, तुसीं तां बहुत कुछ देखिया नेड़ियों, जदों आम आदमी पार्टी 17 दे विच सत्ता च आउण नूं फिरदी सी, आखे 100 सीटां आईआं के आईआं, उस तों पहलां 6 महीने बाद दे विच इलजाम लगदे रहे वड्डिआं वड्डिआं वल्लों वी, आखे इन्हां ते सूबेदार बिठाए सी दिल्ली वाले इत्थे, फिर दोष इह भी लग गए, आखे जी शोषण हो गए, किस रूप च हो गए, कौन जानदा है किहड़ी कोई वीडियो बनी सी। पर सुनिया जदों दिल्लियों तुर पैंदे ना, उह सूबेदार ही हुंदे आ, उह इंचार्ज। इत्थे पंजाबियां दी जिहड़ी सियासी खाहिश आ ना, सत्ता दी भुख आ, सत्ता तों बिना तां असीं बिना पाणियों मच्छी वर्गे हैं, असीं तड़पदे हां, सत्ता तों पासे नहीं रह सकदे। जिन्हां ने सत्ता दा भुस पाल लिया, ताइयों तो पार्टियां बदल जाते, सरपंच लैवल तक भी लोग जिहदी सत्ता उहदे नाल चल जाओ, फिर देखी जाओ। खैर, दिल्ली तो आए हुक्मरान जिन्होंने टिकटां वंडण तो लैके कंपेन कमेटियां ते अहुदेदारियां देनियां हुंदियां, उन्हां दा जो जलजलो हुंदा, उन्हां नूं उत्थे गली महल्ले च भी कोई नहीं पुछदा हुंदा। मैं ये मेरा मतलब हरगिज हरीश रावत जां किसी होर जिहड़े वड्डे लोग आ उन्हां तों नहीं, जिहड़े चुने हुए नुमाइंदे मुख्यमंत्री रहे, लेकिन जिहड़े लोग आम आदमी पार्टी ने थले दे पद्धर ते पिछली वारी लाए सी, इन्ने इलजाम लगे सी, और पंजाब वाले सुखपाल सिंह खहरा तों कवर संधू तों लैके होर पता नहीं किन्ने किन्ने, और दो चार तां कुड़ियां सामने आ गईआं सी, आहे बड़ा धक्का हुंदा रहा। पहला धक्का करन नूं खुल दे दिंदे आ, जदों कुछ नहीं मिलदा कहिंदे धक्का हो गया। ਪੰਜਾਬੀਆਂ ਦੀ ਫਿਤਰਤ ਪ੍ਰਾਣੀ ਆ, ਸਾਨੂੰ ਵੀ ਬਦਲਣਾ ਪਊ, ਅਸੀਂ ਵੇਸ਼ੀ ਜਾਂਦੇ ਹਾਂ, ਜਾਓ ਜੋ ਲੈਣਾ ਲੈ ਜਾਓ, ਫਿਰ ਜਦੋਂ ਧੂੜ ਉੱਡਦੀ ਹੈ ਪਿੱਛੇ ਝਾੜਦੇ ਝੂੜਦੇ ਕੱਪੜੇ ਰੌਲਾ ਪਾਉਣ ਲੱਗ ਪੈਂਦੇ, ਕੀ ਕਹਿੰਦੇ ਹੋ? ਬਿਲਕੁਲ, ਤੁਸੀਂ ਗੱਲ ਤੋਰੀ ਸੀਗੀ ਹਰੀਸ਼ ਰਾਵਤ ਉਹਨਾਂ ਦੀ, ਤੇ ਤੁਸੀਂ ਆਮ ਆਦਮੀ ਪਾਰਟੀ ਦਾ ਵੀ ਵਿੱਚ ਜ਼ਿਕਰ ਕੀਤਾ। ਵਾਕਈ ਜਦ 2017 ਦੇ ਵਿੱਚ 100 ਸੀਟਾਂ ਆਉਣ ਦੇ ਦਾਅਵੇ ਕਰਨ ਵਾਲੀ ਆਮ ਆਦਮੀ ਪਾਰਟੀ, ਉਸ ਤੋਂ ਪਹਿਲੇ ਜਿਸ ਤਰੀਕੇ ਨਾਲ ਦਿੱਲੀ ਦੇ ਭੇਜੇ ਹੋਏ ਨੁਮਾਇੰਦੇ ਪੰਜਾਬ ਦੇ ਵਿੱਚ ਵਿਚਰਦੇ ਸੀਗੇ, ਉਹ ਕਿਸੇ ਸੁਪਰ ਮੁੱਖ ਮੰਤਰੀ ਤੋਂ ਵੀ ਘੱਟ ਨਹੀਂ ਸੀਗੇ। ਉਹਨਾਂ ਨੂੰ ਮਿਲਣਾ ਇੰਨਾ ਔਖਾ ਸੀਗਾ ਕਿ ਮਿਲ ਕੇ ਫਿਰ ਉਹ ਗੱਲ ਪੂਰੀ ਸੁਣਦੇ ਨਹੀਂ ਸੀ, ਨਾਲ ਹੀ ਕੁਛ ਆਦਾਨ ਪ੍ਰਦਾਨ ਹੁੰਦਾ ਸੀਗਾ ਜਿਹਦਾ ਜ਼ਿਕਰ ਅਸੀਂ ਹਜੇ ਆਪਾਂ ਬਿਨਾਂ ਸਬੂਤ ਤੋਂ ਨਹੀਂ ਕਰ ਸਕਦੇ। ਪਰ ਇਹੀ ਕੁਝ ਹਰੀਸ਼ ਰਾਵਤ ਉਹਨਾਂ ਦੇ ਨਾਲ ਹਜੇ ਟਿਕਟਾਂ ਦੀ ਵੰਡ ਹੋਣੀ ਸੀਗੀ। ਉਸ ਟਿਕਟਾਂ ਦੀ ਵੰਡ ਤੋਂ ਪਹਿਲੇ ਉਹਨਾਂ ਨੂੰ ਆਪਣਾ ਉੱਤਰਾਖੰਡ ਯਾਦ ਆਇਆ ਕਿ ਕਿਤੇ ਮੈਂ ਇੱਥੇ ਟਿਕਟਾਂ ਦੀ ਵੰਡ ਦੇ ਚੱਕਰ ਵਿੱਚ ਉੱਥੇ ਮੁੱਖ ਮੰਤਰੀ ਦੀ ਕੁਰਸੀ ਨਾ ਖੋ ਦੇਵਾਂ। ਪਰ ਦੂਜੇ ਪਾਸੇ ਹਰੀਸ਼ ਚੌਧਰੀ ਪਿਛਲੇ 15 ਦਿਨਾਂ ਤੋਂ ਲਗਾਤਾਰ ਚੰਡੀਗੜ੍ਹ ਦੇ ਵਿੱਚ ਆਪਣਾ ਡੇਰਾ ਜਮਾ ਕੇ ਬੈਠੇ ਨੇ। ਬੰਦ ਕਮਰਿਆਂ ਦੇ ਵਿੱਚ ਮੀਟਿੰਗ ਹੋ ਰਹੀ ਹੈ, ਕੁਝ ਮੀਟਿੰਗਾਂ ਦੀ ਹਵਾ ਲੱਗ ਜਾਂਦੀ ਹੈ, ਕੁਝ ਮੀਟਿੰਗਾਂ ਦੀ ਹਵਾ ਬਾਹਰ ਨਿਕਲਦੀ ਨਹੀਂ। ਔਰ ਹਰੀਸ਼ ਚੌਧਰੀ ਉਹਨਾਂ ਨੇ ਪਿਛਲੇ 2017 ਦੇ ਇਲੈਕਸ਼ਨ ਦੇ ਵਿੱਚ ਵੀ ਪੰਜਾਬ ਦੀ ਮਲਾਈ ਖਾਧੀ ਹੋਈ ਹੈ। ਹੁਣ ਮਲਾਈ ਖਾਣ ਦਾ ਮਤਲਬ ਤਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਮਲਾਈ ਕਿੱਦਾਂ ਦੀ ਹੁੰਦੀ ਹੈ। ਅਤੇ ਹੁਣ 2022 ਤੋਂ ਪਹਿਲੇ ਹਰੀਸ਼ ਚੌਧਰੀ ਦਾ ਪੰਜਾਬ ਦੇ ਵਿੱਚ ਡੇਰਾ ਜਮਾਨਾ,
और कहा जाता है कि भी वह जरा कलेष हैगा चन्नी उन्होंने या नवजोत सिंह सिद्धू उन्होंने उस मुद्दे से लगातार गल्ला चल रही हैं। उन्होंने गल्ला का रिजल्ट भावें कुछ निकल रहा हो या नहीं, पर अपनी इंपोर्टेंस हरीश चौधरी उन्होंने फाइव स्टार होटल के बह के, वैसे अजक वो पंजाब भवन रह रहे हैं, वो जरा मैरीडियन वाला काम से ना, वो मुख्यमंत्री जरा नवा तलाश करना सी, उच्ची बिल्डिंग तो ज्यादा आसान होंगे नवे मुख्यमंत्री की तलाश करना, उस करके मैरीडियन अजक वो हरीश चौधरी होना पंजाब भवन के रह रहे हैं। पर मैनू यह लगता है कि पंजाब के जब भी दिल्ली तो कोई बंदा उड़ के पंजाब के आता है तो इतने उन्होंने पब्बो भार लेंदे होंगे, और पहले भी लिता जाता सीगा अज भी लिता जाता है, पर हरीश रावत उन्होंने जिस तरीके नाल छड़न वास्ते कहता या उन्होंने छड़न वास्ते अनाउंस करता वो उसके पिछे एक बड़ी कहानी हैगी है। उस कहानी का जिक्र मैनू लगता है पंजाबी चंगी तरह समझते हैं कि वह किस करके हो रहा है, क्योंकि हरीश रावत उन्हां किसी भी तरीके नाल सिद्धू ते कैप्टन अमरिंदर सिंह दे विच या सिद्धू ते चन्नी दे विच जिहड़ा कहिंदे आ कि पीस बाई करना शांति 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 उहदे विच फेल होए सीगे, और वह फेलियर ही उन्हां नूं हुण उत्तराखंड की याद दवा रहा है। मलाई खान तो पहले ही उन्हां नूं इत्थों वापस जाना पै रहा है, वह उन्हां वास्ते एक अजीब जी गल ते हैगी है, पर चलो उत्थे भी ते मलाईयां पईयां हुई हैं, उत्थे भी ते जे मुख्यमंत्री की कुर्सी नहीं आंदी ते उना नू इस गल दा भी मिला रहेगा, क्योंकि मैं ते नौकरी है ऐ ते कच्ची नौकरी है। मतलब मैं तोड़ी मलाई नहीं समझ पाउंदा ना, मैं उत्ते तुहानू कहना ही है समझाउण लई, लेकिन इस उमरे मलाई चंगी नहीं हुंदी। आ साडे वर्गियां दा भी कोलेस्ट्रोल वध जांदा, कदे कुछ वध जांदा, कदे बीपी फ्लक्चुएट करन लग जांदा, मलाईयां मलोईयां तो रोक दिंदे आ डॉक्टर भी नहीं खाणियां चाहीदियां। पर मैं हुण अगे वधूं थोड़ा जिहा, गल इदां है जी कि मुख्यमंत्री ते सिद्धू विच मीटिंग होंदी आ ते मीटिंग मुक जांदी आ, अगले दिन फिर कोई होर मीटिंग होंदी आ ते अगले दिन फिर कोई, लेकिन तीन दिन पुरानी मीटिंग दी जिहड़ी चर्चा छिड़ी आ कल दी, उह चर्चा दिलचस्प आ। आखिर चन्नी मुख्यमंत्री पंजाब खिज के कहिंदे तुसीं परफॉर्म कर लो दो महीने मैं छड्ड दिन, मैं मैनू कोई लगा नहीं, तुसीं करके विखा दिओ। जदों उन्हां नूं कहा गया जी तुसीं इह 13 नकाती प्रोग्राम जां 5 नकाती जां 18 नकाती, वह कहिंदे जी तुसीं कर लो जी। इस खबर उड के आ रही है, मैं नहीं जे इहनूं कन्फर्म करदा, तुसीं हुण इहनूं कन्फर्म करो। हाँ उंज मैं तुहानूं दस दिया जी, अज मैं अमृतसर दे विच सी और मुख्यमंत्री साहब भगवान माल वाल्मीक जी दे स्थान राम तीर्थ धाम दे विच सी। अज बड़ा अच्छा दिन है, अज असीं उस महान आदर्शक भगवान लई असी सारे उस तरह की आस्था से श्रद्धा रखते हैं। सो इस वड्डे दिन नूं इस दिन के उत्ते असी नमन भी करते हैं। पर मैं जो देख रहा सी कि एक रौला पिया आखे VIP कल्चर खत्म करना है, तो मैं एक काफले नूं लंघन की उड़ीक कर रहा सी, पुलिस वालों का जमघटा सीगा और सारिया गड्डिया रोकिया सी, उस गड्डिया के रोकण दे विच मैं भी खड़ा सी, और मैं बड़ी नीह चला के वेखदा सी भी मैनू नहीं लग्या भी वह मुख्यमंत्री का काफला सी, लेकिन वह काफला किसी वजीर दे लेवल दा हो सकता, कोई 20 गड्डियां दा काफला सी और अगे पिछे एस्कॉर्ट पंजाब पुलिस दी और कमिश्नरेट दी जिहड़ी सी वह 6-7 गड्डियां तां सीगियां, एंबूलेंस पा के होर काफ़ी गड्डियां सी। मुख्यमंत्री साहब उदों तक उत्थे राम तीर्थ दे अस्थान दे उत्ते पहुंचे हुए सी, इह कोई होर काफला सी। जे इदां दे पंजाब च काफले 25-30 फिरदे हुण जे मन वी लईए ते सोच के देखो कि किन्ना सरमाया जाया हो रहा। मैं ये नहीं कहता कि उन्होंने हक नहीं गए, जदों कानूनन तौर पर ना वो सारे घाड़े हो गए, बहुत कुछ चीज़ा ऐसा जड़िया वर्बली होंदिया जिन्हों को ऑर्डर नहीं होंगे, एक गड्डी की लोड़ है तो 5 गड्डिया नाल चल दियाँ वह भी सरकारी मशीनरी दियाँ, छड़ दें गल महकमे के अफसर वखरे। मैनू दस्यो वो जी मीटिंग का रौला पैंदा सचियों तू तू मैमें हुई सी, आ VIP कल्चर की कड़ी गल आ जी, जेडे जामी इस राज वग पे लोकतंत्र के राजे बन गए, उन्होंने की चंगा ते की माड़ा, वह की कहिंदे हुंदे राजा तरंक, उन्होंने जिहड़ियां सहूलतां तां मानणियां ने, हक बनता उन्होंने वह राखवें करा के लियाए आ, जिदा मर्जी मिले मान लेने चाहिए। मैनू वह दस्यो मुलाकात का कच सच जिहड़ी है पंजाब भवन दे विच मीटिंग होई सी, जिहदे विच प्रगट सिंह भी मौजूद सी, नवजोत सिंह सिद्धू, चन्नी उन्हां यानी मुख्यमंत्री चन्नी साहब ते हरीश चौधरी, उस मीटिंग दे विच जो गल्लां होईयां हुण होले होले करके बाहर निकल के आ रही है। नवजोत सिद्धू ने उस दिन ही 13 पॉइंट का अपना प्रोग्राम जिहड़ा सोनिया गांधी नूं चिट्ठी लिखी सीगी वह ट्वीट दे राही
ਲੋਕਾਂ ਨੂੰ ਪੱਤਰਕਾਰਾਂ ਨੂੰ ਦੱਸੀ ਸੀਗੀ ਔਰ ਉਹ ਇੱਕ ਤਰੀਕੇ ਨਾਲ ਉਸ ਓਪਨ ਲੈਟਰ ਦੇ ਰੂਪ ਵਿੱਚ ਉਹਨੂੰ ਪ੍ਰੋਜੈਕਟ ਕੀਤਾ ਸੀਗਾ। ਉਹਨਾਂ ਮੁੱਦਿਆਂ 'ਤੇ ਜਦ ਗੱਲ ਚੱਲੀ ਇੱਕ ਵਾਰ ਤਾਂ ਚੰਨੀ ਉਹਨਾਂ ਸਾਹ ਛੱਡ ਗਏ। ਉਹ ਕਹਿੰਦੇ ਵੀ ਤੁਸੀਂ ਮੈਂ ਤਾਂ ਹੁਣ ਮੁੱਖ ਮੰਤਰੀ ਦੀ ਪੋਸਟ ਨੂੰ ਛੱਡਣਾ ਚਾਹੁੰਦਾ, ਸਿੱਧੂ ਸਾਹਿਬ ਬਣਨ ਮੁੱਖ ਮੰਤਰੀ, 2 ਮਹੀਨੇ ਦੇ ਵਿੱਚ ਆਪਣੇ ਸਾਰੇ ਏਜੰਡੇ ਪੂਰੇ ਕਰ ਲੈਣ, ਮੈਨੂੰ ਕੀ, ਮੈਂ ਤਾਂ ਉਹ ਗਿਆ। ਬੜਾ ਔਖਾ ਹੋਇਆ ਉਸ ਟਾਈਮ ਜਿੰਨੇ ਵੀ ਬੰਦੇ ਮੀਟਿੰਗ ਵਿੱਚ ਮੌਜੂਦ ਸੀਗੇ ਕਿ ਚੰਨੀ ਉਹਨਾਂ ਨੂੰ ਇਸ ਗੱਲ 'ਤੇ ਰੋਕਣ ਵਾਸਤੇ। ਕਾਰਨ ਕਿ ਜਦ ਚੰਨੀ ਉਹਨਾਂ ਮੁੱਖ ਮੰਤਰੀ ਬਣਦੇ ਨੇ ਉਹ ਦਿੱਲੀ ਜਾਂਦੇ ਨੇ, ਜੈੱਟ ਦੇ ਵਿੱਚ 4-5 ਬੰਦੇ ਖੜ੍ਹੇ ਹੁੰਦੇ ਨੇ, ਤੁਸੀਂ ਫੋਟੋ ਵੀ ਦੇਖੀ ਹੋਏਗੀ, ਦਿੱਲੀ ਜਾ ਕੇ ਜਦ ਮਿਲ ਕੇ ਆਉਂਦੇ ਨੇ, ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਘਰ ਰਾਤ ਬਿਤਾਉਂਦੇ ਨੇ ਚੰਨੀ ਉਹਨਾਂ, ਔਰ ਸਵੇਰੇ ਸਵੇਰੇ ਦਰਬਾਰ ਸਾਹਿਬ ਜਾਂਦੇ ਨੇ, ਉੱਥੇ ਜਿਹੜੀ ਗੱਲਾਂ ਹੋਈ, ਚੰਨੀ ਵੀਰ ਮੇਰਾ ਬਾਈ ਮੇਰਾ ਵੀਰ, ਹੱਥ ਫੜ ਫੜ ਕੇ ਚੰਨੀ ਉਹਨਾਂ ਨੂੰ ਅੱਗੇ ਲੈ ਕੇ ਜਾਣਾ, ਲੱਗਦਾ ਸੀਗਾ ਕਿ ਵੀ ਐਤਕੀ ਤਾਂ ਪੂਰੀ ਸੇਵਾ ਹੋਏਗੀ ਪੰਜਾਬ ਦੀ। ਦੋਨੋਂ ਰਲ ਗਏ, ਜੇ ਸਿੱਧੂ ਉਹਨਾਂ ਦਾ ਏਜੰਡਾ ਔਰ ਚੰਨੀ ਉਹਨਾਂ ਦਾ ਫੇਸ, ਉਹ ਦੋਨੋਂ ਇੱਕ ਪਾਸੇ ਤੁਰਨ ਲੱਗ ਗਏ ਅਤੇ ਪੰਜਾਬ ਦਾ ਅਤੇ ਕਾਂਗਰਸ ਦਾ ਭਲਾ ਤਾਂ ਪੱਕਾ ਹੀ ਹੈ। ਪਰ ਉਹ 2 ਦਿਨ ਵੀ ਨਹੀਂ ਚੱਲੀ ਗੱਲ, ਹੁਣ ਇੱਥੇ ਤੱਕ ਨੌਬਤ ਆ ਗਈ ਕਿ ਮੀਟਿੰਗਾਂ ਦੇ ਵਿੱਚ ਇਹ ਗੱਲ ਪਹੁੰਚ ਜਾਂਦੀ ਹੈ ਕਿ ਵੀ ਮੈਂ ਚੱਲਿਆ, ਆਹ ਤੁਹਾਡੀ ਮੁੱਖ ਮੰਤਰੀਸ਼ਿਪ ਪਈ ਹੋਈ ਹੈ, ਆਪੇ ਆਪਣੇ ਏਜੰਡੇ ਪੂਰੇ ਕਰੋ। ਪਰ ਦੂਜੇ ਪਾਸੇ ਜਦ ਪੱਤਰਕਾਰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਚੰਨੀ ਉਹਨਾਂ ਨੂੰ ਪੁੱਛਦੇ ਨੇ ਵੀ ਸਿੱਧੂ ਉਹਨਾਂ ਦਾ ਰੇਜ਼ ਕੀਤਾ ਹੋਇਆ ਏਜੰਡਾ ਉਹ ਜਿਹੜਾ 13 ਪੁਆਇੰਟ ਦਾ ਹੈਗਾ ਤੁਸੀਂ ਪੂਰਾ ਕਰੋਗੇ, ਜਵਾਬ ਆਉਂਦਾ ਵੀ 13 ਹੋਏ, 14 ਹੋਏ, 15 ਹੋਏ, 24 ਹੋਏ, ਮੈਂ ਸਾਰੇ ਏਜੰਡੇ ਪੂਰੇ ਕਰਾਂਗਾ, ਹਜੇ ਮੇਰੇ ਕੋਲ ਟਾਈਮ ਹੈਗਾ, ਅਗਲੇ ਇਲੈਕਸ਼ਨ ਤੋਂ ਪਹਿਲੇ ਸਿੱਧੂ ਉਹਨਾਂ ਦੇ ਇੱਕ ਪੁਆਇੰਟ ਨੂੰ ਮੈਂ ਕੰਪਲੀਟ ਕਰਾਂਗਾ। ਔਰ ਇੱਥੇ ਤੱਕ ਕਿ ਜੇ ਤੁਸੀਂ ਚਾਹੁੰਦੇ ਹੋ ਜਾਂ ਸਿੱਧੂ ਉਹਨਾਂ ਚਾਹੁੰਦੇ ਨੇ ਤੇ ਅਗਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਵੀ ਉਹਨਾਂ ਨੂੰ ਆਪਾਂ ਨਾਲ ਬਿਠਾ ਲਾਂਗੇ। ਇਹ ਕੋਈ ਏਦਾਂ ਦੀ ਗੱਲ ਨਹੀਂ ਸੀਗੀ ਕਿ ਉਹਨਾਂ ਨੇ ਉਹਨਾਂ ਨੂੰ ਵੈਲਕਮ ਕੀਤਾ ਸੀਗਾ, ਇਹ ਤੇ ਇੱਕ ਸਰਕਾਸਟਿਕ ਵੇ ਦੇ ਵਿੱਚ ਕੀਤੀ ਹੋਈ ਗੱਲ ਸੀਗੀ। ਉਹ ਸਰਕਾਸਟਿਕ ਵੇ ਭਾਵੇਂ ਬੰਦ ਕਮਰਿਆਂ ਦੇ ਵਿੱਚ, ਭਾਵੇਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਜਾਂ ਅਫਸਰਾਂ ਦੇ ਨਾਲ ਮੀਟਿੰਗਾਂ ਦੇ ਵਿੱਚ, ਆਹ ਗੱਲ ਹੁਣ ਸਾਹਮਣੇ ਆਉਣ ਲੱਗ ਗਈ ਹੈ। ਇਸ ਕਰਕੇ ਆਪਾਂ ਪੂਰਾ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਚੰਨੀ ਉਹਨਾਂ ਦੇ ਵਿੱਚ ਔਰ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਵਿੱਚ ਜਿਹੜੀ ਗੱਲਾਂ ਅਖਬਾਰਾਂ ਦੇ ਵਿੱਚ ਛਪ ਰਹੀ ਹੈ, ਦੋਨੋਂ ਇਹ ਕਲੇਮ ਕਰਦੇ ਨੇ ਸਾਡੇ ਕੋਈ ਡਿਫਰੈਂਸਿਸ ਨਹੀਂ, ਉਹ ਡਿਫਰੈਂਸਿਸ ਤੇ ਹੁਣ ਆਮ ਲੋਕਾਂ ਨੂੰ ਵੀ ਪਤਾ ਲੱਗ ਗਏ ਨੇ। ਭਾਸਕਰ ਸਾਹਿਬ, ਇਹਦੇ 'ਚ ਇੱਕ ਚੀਜ਼ ਹੋਰ ਜੋੜਦੀ ਹੈ ਤੇ ਚੰਗਾ ਰਹੂ, ਅੰਮ੍ਰਿਤਸਰ ਨਵਜੋਤ ਸਿੰਘ ਸਿੱਧੂ ਦੀ ਕਰਮ ਭੂਮੀ ਤੇ ਅੱਜ ਏਡੇ ਮਹਾਨ ਦਿਨ ਦੇ ਉੱਤੇ ਜਦੋਂ ਵਾਲਮੀਕਿ ਮਹਾਰਾਜ ਦਾ ਇਹ ਵੱਡਾ ਦਿਨ ਸੀਗਾ ਤਾਂ ਉਸ ਦਿਨ ਨਵਜੋਤ ਸਿੰਘ ਸਿੱਧੂ ਦਾ ਮੁੱਖ ਮੰਤਰੀ ਦੇ ਨਾਲ ਰਾਮ ਤੀਰਥ ਧਾਮ ਦੇ ਵਿੱਚ ਗੈਰ ਹਾਜ਼ਰ ਰਹਿਣਾ, ਮੈਂ ਜਿੰਨੀਆਂ ਕੁ ਮੈਂ ਤਸਵੀਰਾਂ ਜਾਂ ਫੋਟੋਆਂ ਜਾਂ ਵੀਡੀਓਜ਼ ਦੇਖੀਆਂ ਨੇ ਉਹਨਾਂ ਦੇ ਵਿੱਚ ਮੈਨੂੰ ਨਵਜੋਤ ਸਿੰਘ ਸਿੱਧੂ ਨਦਾਰਦ ਦਿਸਿਆ। ਅੱਜ ਉਹਨਾਂ ਦਾ ਜਨਮ ਦਿਨ ਵੀ ਹੈ, ਉਹਨਾਂ ਨੂੰ ਵਧਾਈ ਹੈ, ਲੇਕਿਨ ਉਹ ਅੰਮ੍ਰਿਤਸਰ ਦੀ ਧਰਤੀ ਔਰ ਇਹਦੇ ਆਲੇ ਦੁਆਲੇ ਨਾਲ ਨੇੜਿਓਂ ਜੁੜੇ ਆ, ਇੱਥੇ ਹੋਣ ਵਾਲੀ ਕਿਸੇ ਵੀ ਘਟਨਾਕ੍ਰਮ 'ਚ ਉਹਨਾਂ ਦੀ ਗੈਰ ਹਾਜ਼ਰੀ ਦਾ ਮਤਲਬ ਲਿਆ ਜਾਂਦਾ। ਸੋ ਅੱਜ ਉਹਨਾਂ ਦੀ ਮੁੱਖ ਮੰਤਰੀ ਦੇ ਨਾਲ ਅਣਹੋਂਦ ਦਰਸਾਊਗੀ ਜਾਂ ਇਹਦੇ ਸੁਨੇਹੇ ਤੇ ਜਾਣਗੇ ਹੀ ਨਾ ਵੀ ਅਜੇ ਸਭ ਠੀਕ ਨਹੀਂ ਹੋਇਆ। ਬਿਲਕੁਲ, ਇਹ ਸੁਨੇਹੇ ਤੇ ਰੰਧਾਵਾ ਜੀ ਪਹਿਲੇ ਵੀ ਜਾ ਰਹੇ ਨੇ। ਜੇ ਕੋਈ ਇਹ ਗੱਲ ਕਲੇਮ ਕਰੇ, ਭਾਵੇਂ ਇਹ ਹਰੀਸ਼ ਰਾਵਤ ਹੋਣਾ, ਹਰੀਸ਼ ਚੌਧਰੀ ਹੋਣਾ ਜਾਂ ਫਿਰ ਮੁੱਖ ਮੰਤਰੀ ਆਪ, ਇਹ ਗੱਲਾਂ ਨੂੰ ਕਲੇਮ ਕਰਦੇ ਹੈਗੇ ਕਿ ਵੀ ਸਾਡਾ ਆਪਸ ਦੇ ਵਿੱਚ ਕੋਈ ਡਿਫਰੈਂਸਿਸ ਨਹੀਂ, ਪਰ ਡਿਫਰੈਂਸਿਸ 'ਤੇ ਨਜ਼ਰ ਆ ਜਾਂਦੇ ਨੇ। ਜੇ ਤੁਹਾਡੀ ਆਪਣੇ ਸਾਥੀ ਨਾਲ, ਆਪਣੇ ਹਾਣੀ ਨਾਲ ਨਹੀਂ ਬਣਦੀ, ਜਿੰਨਾ ਮਰਜ਼ੀ ਛੁਪਾਉਣ ਦੀ ਕੋਸ਼ਿਸ਼ ਕਰੋ, ਉਹ ਵੀ ਬਾਹਰ ਨਿਕਲ ਕੇ ਆ ਜਾਂਦੇ ਨੇ। ਇਹ ਤਾਂ ਮੁੱਖ ਮੰਤਰੀ ਅਤੇ PPCC ਪ੍ਰਧਾਨ ਦੀ ਲੜਾਈ ਹੈ। ਇਹ ਲੜਾਈ ਜਦ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਨਾਲ ਚੱਲੀ ਸੀਗੀ ਤਾਂ ਉਹ ਸਿੱਧੇ ਹੋ ਗਏ ਸੀ ਦੋਨੋਂ। ਇੱਕ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹਿ ਦਿੱਤੀ ਸੀ ਸਿੱਧੂ ਵਾਸਤੇ ਮੇਰੇ ਦਰਵਾਜ਼ੇ ਬੰਦ, ਅਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਉਹਨਾਂ ਨੇ ਵੀ ਉਹਨਾਂ ਦੇ ਖਿਲਾਫ਼ ਅੱਗ ਉਗਲਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਉਹ ਲੜਾਈ ਇੱਥੇ ਤੱਕ ਪਹੁੰਚ ਗਈ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਆਪਣੀ ਨਵੀਂ ਪਾਰਟੀ ਦਾ ਐਲਾਨ ਕਰਨ ਵਾਲੇ ਨੇ ਔਰ ਉਹਨਾਂ ਦਾ ਮੇਨ ਟੀਚਾ ਹੈਗਾ ਸਿੱਧੂ ਨੂੰ ਰੋਕਣਾ। ਸਿੱਧੂ ਨਹੀਂ ਆਉਣਾ ਚਾਹੀਦਾ, ਬਾਕੀ ਜੋ ਮਰਜ਼ੀ ਨਹੀਂ। ਪਰ ਜਿਹੜੀ ਭਾਸਕਰ ਸਾਹਿਬ ਮੈਂ ਗੱਲ ਕਰ ਰਿਹਾ, ਉਹਦੇ ਅਰਥ ਇਵੇਂ ਵੀ ਲਏ ਜਾ ਸਕਦੇ ਆ ਕਿ ਜਦੋਂ ਇਸ ਰਾਮ ਤੀਰਥ ਜਿਹੜਾ ਧਾਮ ਹੈ ਇਹ ਏਰੀਆ, ਇਹਦੇ ਵਿੱਚ ਸਰਗਰਮੀਆਂ ਇਹ ਪੂਰੇ ਜ਼ੋਰ 'ਤੇ ਸੀਗੀਆਂ ਤਾਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਦਿੱਲੀ 'ਚ ਡਿਪਟੀ CM ਮਨੀਸ਼ ਸਿਸੋਦੀਆ ਸਭ ਤੋਂ ਪਹਿਲਾਂ ਇਨੀਸ਼ੀਏਟ ਕਰਦੇ ਆ, ਮੱਥਾ ਵੀ ਟੇਕਦੇ ਆ, ਆਸ਼ੀਰਵਾਦ ਲੈਂਦੇ ਆ ਸਭ ਤੋਂ ਪਹਿਲਾਂ 3 ਦਿਨ ਪਹਿਲਾਂ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਇੱਕ ਬਹੁਤ ਵੱਡੀ ਰੈਲੀ ਕਰਦੇ ਆ ਕੇ, ਉਹ ਗੁਲਜ਼ਾਰ ਸਿੰਘ ਰਣੀਕੇ ਦੀ ਅਗਵਾਈ 'ਚ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਰਾਮ ਤੀਰਥ ਦੇ ਵਿੱਚ ਹੀ ਆ ਕੇ ਵੱਡੀ ਗੱਲ ਕਰਦੇ ਆ ਤੇ ਬਹੁਤ ਸਾਰੇ ਐਲਾਨ ਕਰਦੇ ਆ। ਅੱਜ ਮੇਨ ਦਿਨ ਦੇ ਉੱਤੇ ਮੁੱਖ ਮੰਤਰੀ ਹਾਜ਼ਰ ਹੁੰਦੇ ਆ,
ਉਹਨਾਂ ਦੇ ਨਾਲ ਰਾਜ ਕੁਮਾਰ ਵੇਰਕਾ ਓਪੀ ਸੋਨੀ ਸਮੇਤ ਸਾਰੀ ਵਜ਼ਾਰਤ ਹੋਊਗੀ। ਮੈਂ ਇਹ ਪੁੱਛਦਾ ਹੈ ਕਿ ਜਦੋਂ ਇੱਕ ਪਾਰਟੀ ਦਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਜਿਹਨੇ ਹਰ ਵਰਗ ਧਰਮ ਨੂੰ ਨਾਲ ਲੈ ਕੇ ਚੱਲਣਾ ਹੈ, ਕਾਂਗਰਸ ਦੀ ਅਗਵਾਈ ਕਰਨੀ ਹੈ ਬਤੌਰ ਪ੍ਰੈਜੀਡੈਂਟ ਪੰਜਾਬ ਦੇ ਵਿੱਚ, ਉਸ ਵਿਅਕਤੀ ਨੂੰ ਕੀ ਸੱਦਾ ਨਹੀਂ ਦਿੱਤਾ ਗਿਆ, ਇਗਨੋਰ ਕੀਤਾ ਗਿਆ, ਜਾਂ ਉਹਨੇ ਆਉਣ ਤੋਂ ਮਨਾ ਕਰਤਾ? ਕਿ ਉਹਦਾ ਆਪਣਾ ਜਨਮ ਦਿਨ ਇਸ ਦਿਨ ਤੋਂ ਵੱਡਾ ਸੀ? ਇਹ ਸਵਾਲ ਲੋਕ ਪੁੱਛਣਗੇ, ਇਹ ਸਵਾਲ ਆਉਣਗੇ ਕਿ ਜੇ ਸਿੱਧੂ ਸਾਹਿਬ ਕਾਫਲੇ 'ਚ ਨਾਲ ਨਹੀਂ ਤੇ ਅੱਗੇ ਪਿੱਛੇ ਜੇ ਆਉਂਦੇ ਤੇ ਉਹਦਾ ਸੁਨੇਹਾ ਹੋਰ ਨੈਗੇਟਿਵ ਜਾਣਾ, ਕਿ ਇਹ ਜਿਹੜੀ ਯੂਨਿਟੀ ਹੁੰਦੀ ਆ, ਇਹ ਇਕੱਠ ਹੁੰਦਾ, ਇਹ ਇਕੱਠੇ ਨਜ਼ਰ ਆਉਣਾ ਹੁੰਦਾ, ਉਹ ਵੀ ਮਾਈਨਸ ਗੈਰ ਹਾਜ਼ਰ ਰਿਹਾ, ਇਹਦੇ ਵੀ ਵੱਡੇ ਅਰਥ ਆ। ਦੇਖੋ, ਉਹਨਾਂ ਦੀ ਗੈਰ ਹਾਜ਼ਰੀ ਨੂੰ ਤੁਸੀਂ ਸਿੱਧੇ ਸਿੱਧੇ ਲੈ ਸਕਦੇ ਹੋ ਕਿ ਦੋਨਾਂ ਦੇ ਵਿੱਚ ਕੋਈ ਚੰਗੇ ਸੰਬੰਧ ਨਹੀਂ ਹੈਗੇ। ਨਵਜੋਤ ਸਿੰਘ ਸਿੱਧੂ ਉਹਨਾਂ ਦਾ ਪਬਲਿਕਲੀ ਔਰ ਬੰਦ ਕਮਰੇ ਦੇ ਵਿੱਚ ਚੰਨੀ ਉਹਨਾਂ ਦੇ ਕੰਮ ਕਰਨ ਦੇ ਸਟਾਈਲ ਦਾ ਵਿਰੋਧ ਕਰਨਾ ਔਰ ਉਹਨਾਂ ਏਜੰਡਿਆਂ ਦੇ ਉੱਤੇ ਟਿਕ ਕੇ ਰਹਿਣਾ ਜਿਹਨਾਂ ਏਜੰਡਿਆਂ ਦੇ ਉੱਤੇ ਚੰਨੀ ਉਹਨਾਂ ਸ਼ਾਇਦ ਕੰਮ ਕਰਨਾ ਨਹੀਂ ਚਾਹੁੰਦੇ। ਹੁਣ ਇਹ ਡਿਸਕਸ਼ਨ ਮੇਰੀ ਕਈ ਪੋਲੀਟੀਸ਼ੀਅਨਸ ਨਾਲ ਹੋਈ, ਉਹਨਾਂ ਦਾ ਇਹ ਮੰਨਣਾ ਸੀਗਾ ਭਾਵੇਂ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਣ, ਜਿਹੜੇ ਬੇਅਦਬੀਆਂ ਦੇ ਮੁੱਦੇ 'ਤੇ ਕਾਂਗਰਸ ਨੂੰ ਇੱਕ ਵੱਡਾ ਨੁਕਸਾਨ ਹੋਣ ਦਾ ਜਿਹੜੀ ਗੱਲ ਕਰਦੇ ਸੀਗੇ ਕਿ ਜੇ ਬੇਅਦਬੀਆਂ ਦਾ ਅਸਰ ਜਾਂ ਉਹਨਾਂ ਦਾ ਕੋਈ ਸਲਿਊਸ਼ਨ ਨਹੀਂ ਹੋਇਆ ਤਾਂ ਕਾਂਗਰਸ ਕਿਸ ਮੂੰਹ ਨਾਲ ਲੋਕਾਂ ਦੇ ਵਿੱਚ ਜਾਏਗੀ। ਅੱਜ ਉਹ ਹੋਮ ਮਿਨਿਸਟਰ ਬਣ ਕੇ ਉਸ ਮੁੱਦੇ 'ਤੇ ਬੜੇ ਚੁੱਪ ਜਿਹੇ ਨਜ਼ਰ ਆਉਂਦੇ ਨੇ। ਦੂਜੇ ਪਾਸੇ ਡਰੱਗ ਦੇ ਮੁੱਦੇ, ਜਿਨ੍ਹਾਂ ਦੇ ਵਿੱਚ ਅਗਰ ਵਿਲ ਪਾਵਰ ਹੋਏ, ਇੱਛਾ ਅਤੇ ਨੀਤੀ ਅਤੇ ਨੀਅਤ ਹੋਏ, ਤਾਂ ਉਹ ਸੋਲਵ ਕਰਨ ਦਾ ਉਹਨਾਂ ਨੂੰ ਰਿਪੋਰਟਾਂ ਨੂੰ ਜਨਤਕ ਕਰਨ ਦੇ ਵਿੱਚ ਕੋਈ ਖਾਸੀ ਮੁਸ਼ਕਿਲ ਨਹੀਂ ਹੈਗੀ। ਪਰ ਦੂਜੇ ਪਾਸੇ ਜਿਸ ਮੁੱਖ ਮੰਤਰੀ ਨੂੰ ਇਹ ਪਤਾ ਹੋਏ ਕਿ ਮੈਂ ਇੱਕ ਟੈਂਪਰੇਰੀ ਜੋਬ 'ਤੇ ਹੈਗਾ, ਮੈਂ 2-3 ਮਹੀਨੇ ਤੱਕ ਮੁੱਖ ਮੰਤਰੀ ਹੈਗਾ ਅਤੇ ਅੱਗੇ ਚੱਲ ਕੇ ਮੈਨੂੰ ਮੁੱਖ ਮੰਤਰੀ ਵਜੋਂ ਨਹੀਂ ਪ੍ਰੋਜੈਕਟ ਕੀਤਾ ਜਾਣਾ, ਅਤੇ ਉਹ ਜਿਹੜੇ ਸਿਆਸੀ ਸ਼ਰੀਕ ਹੈਗੇ ਨੇ ਉਹਨਾਂ ਨੂੰ ਉਹਨਾਂ ਦੇ ਨਾਲ ਇੰਨਾ ਵੱਡਾ ਚੈਲੰਜ ਲੈਣ ਦੀ ਕੋਈ ਕਿਉਂ ਹਿੰਮਤ ਕਰੇਗਾ? ਇਹ ਗੱਲ ਬੜੀ ਆਮ ਜੀ ਹੈਗੀ ਹੈ ਕਿ ਚੰਨੀ ਉਹਨਾਂ ਜਾਂ ਸੁਖਜਿੰਦਰ ਸਿੰਘ ਰੰਧਾਵਾ ਆਉਣਾ, ਜੇ ਅੱਗੇ ਚੱਲ ਕੇ ਨਵਜੋਤ ਸਿੰਘ ਸਿੱਧੂ ਨੇ ਹੀ ਮੁੱਖ ਮੰਤਰੀ ਵਜੋਂ ਪ੍ਰੋਜੈਕਟ ਹੋਣਾ ਹੈ ਤੇ ਉਹ ਬਾਦਲਾਂ ਨਾਲ ਇੰਨੇ ਵੱਡੇ ਪੰਗੇ ਕਿਉਂ ਲੈਣਗੇ? ਕੱਲ ਨੂੰ ਬਾਦਲ ਆ ਜਾਣ ਤੇ ਉਹ ਵੀ ਤੇ ਫਿਰ ਬਦਲੇ। ਜਿਹੜੀ ਰਾਜਨੀਤੀ ਪੰਜਾਬ ਵਿੱਚ ਬੜੀ ਮਸ਼ਹੂਰ ਰਹੀ ਹੈ ਤੇ ਉਹ ਜਿਸ ਰਾਜਨੀਤੀ ਤੋਂ ਬਚਣ ਵਾਸਤੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਸ਼ਾਇਦ ਬਾਦਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਔਰ ਦੂਜੇ ਪਾਸੇ ਚੰਨੀ ਵਰਗੇ ਬੰਦੇ ਜਿਹੜੇ ਬਹੁਤੇ ਸਟਰੋਂਗ ਜਾਂ ਆਪਣੇ ਪੈਰਾਂ ਤੇ ਖੜੇ ਹੋਣ ਵਾਲੇ ਮੁੱਖ ਮੰਤਰੀ ਬਣਨ ਤੋਂ ਪਹਿਲੇ ਨਹੀਂ ਨਜ਼ਰ ਆਉਂਦੇ ਸੀਗੇ ਕਿ ਉਹ ਇੰਨੇ ਵੱਡੇ ਪੰਗੇ ਲੈ ਸਕਦੇ ਨੇ। ਕਿ ਪੰਗੇ ਲੈਣ ਤੋਂ ਬਾਅਦ ਜੇ ਕੁਝ ਨਹੀਂ ਬਣਿਆ, ਜੇ ਇਹ ਕੇਸ ਵੀ ਉਦਾਂ ਹੀ ਰਫਾ ਦਫਾ ਹੋ ਗਿਆ ਜਿੱਦਾਂ SIT ਦੀ ਰਿਪੋਰਟ ਹਾਈਕੋਰਟ ਨੇ ਰਫਾ ਦਫਾ ਕਰਤੀ ਸੀਗੀ, ਫਿਰ ਇਹਨਾਂ ਦੀ ਦੁਸ਼ਮਣੀਆਂ ਤੇ ਪੱਕੀ ਪੈ ਗਈ ਔਰ ਮੁੱਖ ਮੰਤਰੀ ਵੀ ਅਗਲਾ ਨਵਜੋਤ ਸਿੰਘ ਸਿੱਧੂ ਨੂੰ ਪ੍ਰੋਜੈਕਟ ਕਰਨਾ। ਮੈਨੂੰ ਇਹ ਲੱਗਦਾ ਹੈ ਕਿ ਵੀ ਇਹ ਤੋਲ ਮੋਲ ਦੇ ਹਿਸਾਬ ਨਾਲ ਦੇਖਿਆ ਜਾਏ ਤੇ ਤਾਂ ਹੀ ਚੰਨੀ ਉਹਨਾਂ ਇੰਨੇ ਵੱਡੇ ਪੰਗੇ ਲੈਣ ਤੋਂ ਗੁਰੇਜ਼ ਕਰ ਰਹੇ ਨੇ। ਬਿਲਕੁਲ, ਇਹਨਾਂ ਮੁੱਦਿਆਂ ਤੇ ਲੜ ਕੇ ਉਹ ਅੱਗੇ ਆਏ ਸੀ, ਅੱਜ ਉਹਨਾਂ ਮੁੱਦਿਆਂ ਤੇ ਉਹ ਪਿੱਛੇ ਖੜੇ ਨਜ਼ਰ ਆਉਂਦੇ। ਭਾਸਕਰ ਸਾਹਿਬ, ਜੇ ਥੋੜਾ ਜਿਹਾ ਕਦਮ ਅੱਗੇ ਵਧਾ ਲਈਏ ਤੇ ਕੈਪਟਨ ਅਮਰਿੰਦਰ ਸਿੰਘ ਨਾਲ ਕੁਝ ਚੰਗਾ ਜਿਹਾ ਨਹੀਂ ਵਾਪਰਿਆ। ਉਹਨਾਂ ਦੀ ਅਨਾਉਂਸਮੈਂਟ ਦੇ ਨਾਲ ਹੀ ਇੱਕ ਵੱਡੇ ਧੜੇ ਵੱਲੋਂ ਉਹਨਾਂ ਨੇ ਕਿਹਾ ਸੀ ਜਿਹੜੇ ਬਾਦਲਕਿਆਂ ਚੋਂ ਬਾਹਰ ਆਏ, ਮਤਲਬ ਢੀਂਡਸਾ, ਬ੍ਰਹਮਪੁਰਾ ਜਾਂ ਬਾਕੀ ਲੋਕ, ਉਹਨਾਂ 'ਚ ਸਰਦਾਰ ਰਵਿੰਦਰ ਸਿੰਘ ਵੀ ਸੀਗੇ, ਜਦੋਂ ਉਹ ਇਹ ਗੱਲ ਕਹਿ ਕੇ ਤੁਰ ਰਹੇ ਸੀ ਕਿ ਭਾਜਪਾ ਪਲੱਸ ਇਹ ਲੋਕ ਤਾਂ ਸਭ ਤੋਂ ਪਹਿਲਾਂ ਬ੍ਰਹਮਪੁਰੇ ਦਾ ਠੋਕ ਵਜਾ ਕੇ ਕਹਿਣਾ ਵੀ ਜਾਓ ਅਸੀਂ ਨਹੀਂ ਆਉਂਦੇ, ਜਿੱਧਰ BJP ਹੋਊ ਉੱਥੇ ਅਸੀਂ ਨਹੀਂ ਜਾਣਾ। ਇਹ ਬੇਸ਼ਗਨੀ ਕਹਾਂਗੇ ਇਹਨੂੰ ਵੀ ਤੁਰਨ ਤੋਂ ਪਹਿਲਾਂ ਹੀ ਜਿੱਦਾਂ ਬਿੱਲੀ ਦਾ ਰਾਹ ਕੱਟ ਜਾਣਾ, ਰਸਤਾ ਕੱਟ ਜਾਣਾ, ਕਿਸੇ ਦਾ ਨਿਸ਼ ਮਾਰ ਜਾਣਾ, ਇਹੋ ਜਿਹੀਆਂ ਗੱਲਾਂ ਹੀ ਕਹਿੰਦੇ ਹੁੰਦੇ। ਖੈਰ, ਇਹਨੂੰ ਜ਼ਰੂਰ ਦੱਸਿਓ ਵੀ ਕੈਪਟਨ ਅਮਰਿੰਦਰ ਸਿੰਘ ਦੇ ਭਾਗ 'ਚ ਹੀ ਕੁਝ 19-21 ਹੋਇਆ ਲੱਗਦਾ, ਪਹਿਲਾਂ ਗੱਦੀ ਖੁੱਸ ਗਈ, ਹੁਣ ਆਉਂਦੇ ਜਾਂਦੇ ਜਿੱਦਾਂ ਦੇ ਜਿਗਾੜ ਹੋ ਰਹੇ ਆ। ਅੱਜ ਉਹਨਾਂ ਦੇ ਹੀ ਇੱਕ ਸਾਥੀ ਮੇਰੇ ਖਿਆਲ ਸੰਦੀਪ ਸੰਧੂ, ਅੱਜ ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਹੋਣ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਢੋਕ ਕੇ ਬੈਠੇ ਹੋਏ ਸੀ, ਸ਼ਾਇਦ ਬਿਠਾਏ ਗਏ ਸੀ। ਹਾਲਾਤ ਤਾਂ ਬਦਲ ਗਏ ਨੇ, ਇੱਕ ਟਿੱਪਣੀ ਇੱਥੇ ਦੇ ਦਿਓ ਤੇ ਫਿਰ ਅੱਗੇ ਚੱਲਦੇ। ਬਿਲਕੁਲ, ਸੁਖਜਿੰਦਰ ਰੰਧਾਵਾ ਉਹਨਾਂ ਦੇ ਨਾਲ ਜਦ ਕੈਪਟਨ ਸੰਦੀਪ ਸੰਧੂ ਉਹਨਾਂ ਨੂੰ ਬੈਠੇ ਦੇਖਿਆ ਤੇ ਲੱਗਦਾ ਤੇ ਸੀਗਾ ਕਿ ਸ਼ਾਇਦ ਕੁਝ ਕੈਪਟਨ ਸੰਦੀਪ ਸੰਧੂ ਉਹਨਾਂ ਵੀ ਬੋਲਣਗੇ, ਪਰ ਉਹਨਾਂ ਦੇ ਨਾਲ ਬੈਠੇ ਹੋਏ ਸੁਖਜਿੰਦਰ ਸਿੰਘ ਰੰਧਾਵਾ ਤਕਰੀਬਨ ਉਹ ਕੈਪਟਨ ਸਾਹਿਬ ਨੂੰ ਲਾਂਤਾ ਹੀ ਪਾ ਰਹੇ ਸੀਗੇ, ਕਿਉਂਕਿ ਉਹਨਾਂ ਨੇ BJP ਜੁਆਇਨ ਕਰਨ ਦੀ ਗੱਲ ਜਿਹੜੀ ਕੀਤੀ, ਉਹ ਕਹਿੰਦੇ ਵੀ ਪੰਜਾਬ ਤੇ ਪੰਜਾਬੀਆਂ ਤੋਂ ਸਭ ਤੋਂ ਜ਼ਿਆਦਾ ਗੱਦਾਰ ਉਹ ਕੈਪਟਨ ਅਮਰਿੰਦਰ ਸਿੰਘ ਹੋਏਗਾ ਜੇ ਉਹ BJP ਦੇ ਨਾਲ ਕਿਸੇ ਕਿਸਮ ਦਾ ਵੀ ਕੋਈ ਤਾਲੁਕ ਰੱਖਦਾ ਹੈ। ਤੇ ਕੈਪਟਨ ਸੰਦੀਪ ਸੰਧੂ ਉਹਨਾਂ ਕੁਝ ਬੋਲੇ ਤੇ ਨਹੀਂ, ਪਰ ਉਹਨਾਂ ਦੀ ਸ਼ਮੂਲੀਅਤ ਉਸ ਪ੍ਰੈਸ ਕਾਨਫਰੰਸ ਦੇ ਵਿੱਚ, ਉਸ ਫਰੇਮ ਦੇ ਵਿੱਚ ਉਹਨਾਂ ਦੀ ਫੋਟੋ ਆਉਣਾ,
ਉਹ ਆਪਣੇ ਆਪ ਇਸ ਗੱਲ ਦੀ ਤਰਫ ਇੰਡੀਕੇਟ ਕਰਦਾ ਕਿ ਹੁਣ ਪਾਲੇ ਬਦਲਣ ਦਾ ਟਾਈਮ ਹੈ, ਕਿਉਂਕਿ ਸੰਦੀਪ ਸੰਧੂ ਉਹ ਮੰਨੇ ਜਾਂਦੇ ਨੇ ਕਿ ਕੈਪਟਨ ਸਾਹਿਬ ਕੋਈ ਵੀ ਰਣਨੀਤੀ ਰਚਦੇ ਸੀਗੇ, ਰਣਨੀਤੀ ਕਰਦੇ ਸੀਗੇ, ਭਾਵੇਂ ਉਹ ਪ੍ਰਗਟ ਸਿੰਘ ਨੂੰ ਧਮਕੀਆਂ ਦੀ ਗੱਲ ਹੋਣ। ਹੁਣ ਮੁਹੰਮਦ ਮੁਸਤਫਾ ਨੇ ਵੀ ਇੱਕ ਇਲਜ਼ਾਮ ਲਾਇਆ ਕੈਪਟਨ ਸੰਦੀਪ ਸੰਧੂ ਉੱਤੇ ਕਿ ਉਹਨਾਂ ਨੇ ਵੀ ਮੈਨੂੰ ਵੀ ਧਮਕੀਆਂ ਦਿੱਤੀ ਸੀਗੀ, ਪਰ ਉਹ ਅੱਜ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਭੁਗਤ ਰਹੇ ਨੇ। ਅਤੇ ਉਹ ਜਿਹੜੇ ਪਾਲੇ ਚੇਂਜ ਹੋਣੇ ਸੀ ਨਾ, ਜਿਹੜੇ ਸਿਸਵਾਂ ਫਾਰਮ ਹਾਊਸ ਦੇ ਉੱਤੇ ਆਪਾਂ ਕਾਵਾਂ ਦੀ ਗੱਲ ਕਰਦੇ ਸੀ, ਨਜ਼ਰ ਕਿਹੜੇ ਕਿਹੜੇ ਆ ਰਹੇ ਨੇ, ਕੌਣ ਕੌਣ ਜਾ ਸਕਦੇ ਨੇ, ਕੌਣ ਕੌਣ ਕੈਪਟਨ ਦੇ ਨਾਲ ਕਾਂਗਰਸ ਛੱਡ ਦੇਣਗੇ, ਉਹ ਸਾਰੀ ਗੱਲਾਂ ਸਾਫ਼ ਹੋਣੀ ਸ਼ੁਰੂ ਹੋ ਗਈ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕੁਝ ਇੱਦਾਂ ਦੇ ਬੰਦੇ ਵੀ ਨਜ਼ਰ ਆਉਣਗੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਖਾਤੇ ਦੇ ਵਿੱਚ ਇੱਦਾਂ ਬੋਲਦੇ ਸੀ ਜਿੱਦਾਂ ਫਿਕਸ ਡਿਪੋਜ਼ਿਟ, ਉਹ ਫਿਕਸ ਡਿਪੋਜ਼ਿਟ ਵਾਲੇ ਵੀ ਬੰਦੇ ਹੁਣ ਨਿਕਲ ਨਿਕਲ ਕੇ ਤੁਹਾਨੂੰ ਜਗ੍ਹਾ ਜਗ੍ਹਾ ਬੈਠੇ, ਯਾਨੀ ਜਿਹੜੇ ਕੈਪਟਨ ਸਾਹਿਬ ਦੇ ਖਿਲਾਫ਼ ਸਟੇਟਮੈਂਟ ਦੇ ਰਹੇ ਨੇ, ਭਾਵੇਂ ਉਹ ਬੋਲਣਗੇ ਨਹੀਂ ਕੁਛ, ਪਰ ਨਾਲ ਬੈਠੇ ਨਜ਼ਰ ਆਉਣ ਤੋਂ ਇਸ ਗੱਲ ਦਾ ਅੰਦਾਜ਼ਾ ਲੱਗ ਜਾਂਦਾ ਹੈ ਕਿ ਕੈਪਟਨ ਸਾਹਿਬ ਦੇ ਨਾਲ ਕੋਈ ਬਹੁਤੇ ਬੰਦੇ ਜਾਣ ਦੇ ਇੱਛੁਕ ਨਹੀਂ ਹੈਗੇ। ਕੈਪਟਨ ਸਾਹਿਬ ਦੀ ਜਿਹੜੀ ਨਵੀਂ ਬਣਨ ਵਾਲੀ ਪਾਰਟੀ ਹੈਗੀ ਹੈ ਉਹਦੇ ਵਿੱਚ ਬ੍ਰਹਮਪੁਰਾ ਉਹਨਾਂ ਦਾ ਪਹਿਲੇ ਹੀ ਵਿਰੋਧ ਕਰ ਦੇਣਾ, ਉਹ ਵੀ ਤਦ ਜਦ ਕੈਪਟਨ ਅਮਰਿੰਦਰ ਸਿੰਘ ਪਬਲਿਕਲੀ ਇਹ ਗੱਲ ਕਹਿ ਰਹੇ ਨੇ ਕਿ ਬ੍ਰਹਮਪੁਰਾ ਉਹਨਾਂ ਅਤੇ ਢੀਂਡਸੇ ਉਹਨਾਂ ਦੇ ਨਾਲ ਅਸੀਂ ਆਪਣੀ ਅਗਲੀ ਰਣਨੀਤੀ ਜਾਂ ਅਗਲੀ ਪਾਰਟੀ ਦੀ ਕਵਾਇਦ ਸ਼ੁਰੂ ਕਰਾਂਗੇ, ਅਤੇ ਬ੍ਰਹਮਪੁਰਾ ਉਹਨਾਂ ਦਾ ਸਾਫ਼ ਨਾ ਕਰਨਾ ਕਿ ਜਿੱਥੇ ਬੀਜੇਪੀ ਹੈਗੀ ਹੈ ਉੱਥੇ ਆਪਾਂ ਨਹੀਂ ਰਹਿ ਸਕਦੇ। ਔਰ ਇੱਥੇ ਤੱਕ ਕਿ ਅਕਾਲੀ ਦਲ ਬਾਦਲ ਨੂੰ ਵੀ ਉਹਨਾਂ ਨੇ ਬੀਜੇਪੀ ਦੀ ਬੀ ਟੀਮ ਕਿਹਾ ਕਿ ਵੀ ਆਹ ਜਿਹੜੇ ਪਹਿਲੇ ਭਾਵੇਂ ਅਲੱਗ ਨਜ਼ਰ ਆਉਂਦੇ ਹੁਣ ਕਿਸਾਨੀ ਮੁੱਦੇ 'ਤੇ, ਲੇਕਿਨ ਇਲੈਕਸ਼ਨ ਹੋ ਜਾਣ ਤੋਂ ਬਾਅਦ ਇਹ ਰਲ ਮਿਲ ਕੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਨਗੇ, ਅਤੇ ਅਸੀਂ ਡਾਇਰੈਕਟਲੀ ਇਨਡਾਇਰੈਕਟਲੀ ਬਾਦਲਾਂ ਨਾਲ ਬੀਜੇਪੀ ਦੇ ਨਾਲ ਨਹੀਂ ਜੁੜ ਸਕਦੇ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਜਿਹੜੀ ਆਪਣੀ ਰਣਨੀਤੀ ਉਹਨਾਂ ਨੇ ਡਿਕਲੇਅਰ ਕੀਤੀ ਹੈ ਉਹ ਵੀ ਦਬਾਅ ਦੇ ਵਿੱਚ ਕੀਤੀ ਹੈ। ਜਿਹੜੀ ਗੱਲ ਉਹਨਾਂ ਨੇ ਜਿਹੜਾ ਸਿੰਘੂ ਬਾਰਡਰ ਦੇ ਵਿੱਚ ਇੰਸੀਡੈਂਟ ਹੋਇਆ ਉਹਦੇ ਵਿੱਚ ਨਿਹੰਗਾਂ ਦੇ ਖਿਲਾਫ਼ ਜਿਹੜਾ ਸੁੱਕੇ ਰਹਿਣ ਦੀ ਗੱਲ ਕੀਤੀ ਹੈ, ਨਸ਼ਿਆਂ ਦੀ ਗੱਲ ਕੀਤੀ ਹੈ, ਉਹ ਵੀ ਇੱਕ ਬੜੀ ਕੋਈ ਸਹੀ ਤਰੀਕੇ ਨਾਲ ਨਹੀਂ ਗਈ ਪੰਜਾਬ ਦੇ ਵਿੱਚ। ਔਰ ਦੂਜੇ ਪਾਸੇ ਬੀਜੇਪੀ ਨੂੰ ਕਮਿਊਨਲ ਪਾਰਟੀ ਦੇ ਐਲੀਗੇਸ਼ਨ ਹੋਣ ਦੇ ਬਾਵਜੂਦ ਉਹਨੂੰ ਇੱਕ ਸੈਕੂਲਰ ਪਾਰਟੀ ਦਾ ਦਰਜਾ ਦੇਣਾ, ਉਹ ਮੈਨੂੰ ਲੱਗਦਾ ਕਿ ਇੰਨੀ ਚਮਚਾਗਿਰੀ ਤਾਂ ਕਿਸੇ ਨੇ ਵੀ ਨਹੀਂ ਕੀਤੀ ਹਜੇ ਤੱਕ। ਔਰ ਖਾਸ ਕਰਕੇ ਜਿਹੜਾ ਵਿਰੋਧੀ ਪਾਰਟੀਆਂ ਤੋਂ ਉਸ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ, ਅਤੇ ਕੈਪਟਨ ਸਾਹਿਬ ਨੇ ਤਾਂ ਸ਼ੁਰੂ ਤੋਂ ਹੀ ਚਮਚਾਗਿਰੀ ਦੀ ਹੱਦ ਪਾਰ ਕਰ ਲਈ ਹੈ। ਹੱਦ ਪਾਰ ਕਰਨ ਤੋਂ ਬਾਅਦ ਉਹਨਾਂ ਨੂੰ ਕਿੰਨਾ ਕੁ ਸਿਆਸੀ ਫਾਇਦਾ ਹੁੰਦਾ ਹੈ ਉਹ ਤਾਂ ਖੈਰ ਬ੍ਰਹਮਪੁਰਾ ਉਹਨਾਂ ਦੀ ਸਟੇਟਮੈਂਟ ਤੋਂ ਹੀ ਪਤਾ ਲੱਗ ਜਾਂਦਾ ਹੈ। ਅੱਗੇ ਚੱਲ ਕੇ ਕਾਰਵਾਂ ਬਣਾਉਣਾ, ਗੱਡੀ ਭਰਨਾ, ਟਰੱਕ ਭਰਨਾ ਕੋਈ ਸੌਖਾ ਨਹੀਂ ਹੈਗਾ ਕੈਪਟਨ ਸਾਹਿਬ ਵਾਸਤੇ। ਚਲੋ ਹੁਣੇ ਤਾਂ ਤੁਰੇ ਨੇ, ਗੱਡੀ ਤੁਰੇਗੀ, ਇੱਕ ਇੱਕ ਕਰਕੇ ਸਵਾਰੀ ਅੰਦਰ ਜਾਏਗੀ, ਕਿੰਨੀ ਕੁ ਸਵਾਰੀਆਂ ਜਾਂਦੀਆਂ ਜਾਂ ਗੱਡੀ ਖਾਲੀ ਜਾਂਦੀ ਹੈ ਇਹ ਤਾਂ ਆਉਣ ਵਾਲੇ ਟਾਈਮ ਵਿੱਚ ਹੀ ਪਤਾ ਲੱਗੇਗਾ। ਭਾਸਕਰ ਸਾਹਿਬ ਇੱਕ ਗੱਲ ਤੁਸੀਂ ਕੀਤੀ ਸੀਗੀ, ਇੱਕ ਸਾਬਕਾ DGP ਜਿਨ੍ਹਾਂ ਨੂੰ ਮਲਾਲ ਰਿਹਾ ਕਿ ਮੈਂ ਮੁਕੰਮਲ DGP ਨਹੀਂ ਬਣ ਸਕਿਆ, ਇਹ ਦਰਦ ਸ਼ਾਇਦ ਜਾਇਜ਼ ਵੀ ਹੋਵੇ, ਲੇਕਿਨ ਜਿਸ ਤਰੀਕੇ ਨਾਲ ਉਹ ਹਮਲਾਵਰ ਹੁੰਦੇ ਆ ਉਹਨਾਂ ਅਫਸਰਾਂ 'ਤੇ ਜਿਨ੍ਹਾਂ 'ਚ ਇੱਕ ਸੁਰੇਸ਼ ਕੁਮਾਰ ਦਾ ਵੀ ਨਾਂ ਹੈ, ਜੇ ਸੁਰੇਸ਼ ਕੁਮਾਰ ਸਭ ਤੋਂ ਜ਼ਿਆਦਾ ਐਕਟਿਵ ਔਰ ਪਾਵਰਫੁੱਲ ਸੀਗੇ ਤਾਂ ਜੇ ਅੱਜ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ਼ ਕੋਈ ਬਹੁਤ ਵੱਡੀ ਜਾਂਚ ਜਾਂ ਕੁਛ ਹੋਰ ਨਹੀਂ ਬਣ ਰਹੀ ਤਾਂ ਉਹਦਾ ਕਾਰਨ ਵੀ ਸੁਰੇਸ਼ ਕੁਮਾਰ ਸੀ। ਬਹੁਤ ਸਾਰੇ MLA ਜਾਂ ਬਹੁਤ ਸਾਰੇ ਐਸੇ ਲੋਕ ਜਿਹੜੇ ਜਾਇਜ਼ ਨਜਾਇਜ਼ ਕਰਾਉਣਾ ਚਾਹੁੰਦੇ ਸੀ, ਜਿਹੜੀ ਫਾਈਲ ਸੁਰੇਸ਼ ਕੁਮਾਰ ਦੇ ਹੱਥਾਂ ਥਾਣੀ ਲੰਘੀ, ਮੇਰਾ ਨਹੀਂ ਖਿਆਲ ਕਿ ਉਹਦੇ ਵਿੱਚ ਕੋਈ ਗਲਤੀ ਦੀ ਸੰਭਾਵਨਾ ਸੀ। ਕੈਪਟਨ ਅਮਰਿੰਦਰ ਸਿੰਘ ਦਾ ਸੁਰੇਸ਼ ਕੁਮਾਰ ਦੇ ਉੱਪਰ ਪੂਰਾ ਭਰੋਸਾ ਕਰਨਾ ਇਸੇ ਗੱਲ ਦਾ ਸੂਚਕ ਸੀ ਕਿ ਉਹ ਨਹੀਂ ਸੀ ਚਾਹੁੰਦੇ ਕਿ ਪਿਛਲੀ ਵਾਰ ਵਾਂਗ ਜਿਸ ਤਰੀਕੇ ਨਾਲ ਸਿਟੀ ਸੈਂਟਰ ਜਾਂ ਬਾਕੀ ਚੀਜ਼ਾਂ ਵਾਪਰੀਆਂ ਇਹ ਵਾਪਰਨ। ਔਰ ਸੁਰੇਸ਼ ਕੁਮਾਰ ਦੀ ਸਖ਼ਤੀ ਨੇ ਉਹਨਾਂ ਨਾਲ ਕਈਆਂ ਦੀਆਂ ਦੁਸ਼ਮਣੀਆਂ ਵੀ ਪਵਾਈਆਂ ਹੋਣਗੀਆਂ, ਕਈਆਂ ਨੂੰ ਚੁੱਭਦੇ ਹੋਣਗੇ, ਪਰ ਇੱਕ ਪ੍ਰੋਫੈਸ਼ਨਲਿਜ਼ਮ ਜਿਹੜਾ ਹੁੰਦਾ ਉਹ ਸੁਰੇਸ਼ ਕੁਮਾਰ 'ਚ ਮੈਂ ਵੀ ਦੇਖਿਆ। ਨਿੱਜੀ ਤੌਰ 'ਤੇ ਹਮਲੇ ਕਰਨ ਤੋਂ ਬਚਣਾ ਚਾਹੀਦਾ, ਸਾਰੇ ਸਿਆਣੇ ਲੋਕ ਹੈ, ਜੇਕਰ ਅਦਰਵਾਈਜ਼ ਵੀ ਤੁਸੀਂ ਦੇਖੋਗੇ ਤਾਂ ਜਿਹੜੇ ਜ਼ਿੰਮੇਵਾਰ ਅਹੁਦਿਆਂ 'ਤੇ ਲਾਏ ਜਾਂਦੇ ਆ ਉਹ ਸਿਆਸੀ ਬੌਸ ਫੈਸਲਾ ਕਰਦੇ ਆ ਕਿ ਕਿਹਨੂੰ ਨਾਲ ਰੱਖਣਾ ਹੈ, ਇਹ ਕਿਸੇ ਦਾ ਹੱਕ ਹਕੂਕ ਨਹੀਂ ਹੁੰਦਾ, ਇਹ ਤੁਹਾਡੇ ਰਿਸ਼ਤੇ ਹੁੰਦੇ ਆ। ਜਿਵੇਂ ਸਿੱਧੂ ਸਾਹਿਬ ਨੇ ਸਾਬਕਾ DGP ਨੂੰ ਆਪਣੇ ਨਾਲ ਮੁੱਖ ਚੋਣ ਰਣਨੀਤੀ ਕਰ ਲਾਇਆ। ਸੋ ਹਰੇਕ ਦੀ ਆਪਣੀ ਚੋਇਸ ਹੁੰਦੀ ਹੈ, ਕੋਈ ਕਿਸੇ ਨੂੰ ਪਸੰਦ ਕਰਦਾ ਨਹੀਂ ਕਰਦਾ, ਪਰ ਵੋਕਲ ਹੋ ਕੇ ਕਿਸੇ ਦਾ ਨਾਂ ਲੈ ਕੇ ਕਿਸੇ 'ਤੇ ਹਮਲਾ ਬੋਲਣਾ ਕਦਾਚਿਤ ਵੀ ਠੀਕ ਨਹੀਂ ਹੁੰਦਾ, ਖਾਸ ਤੌਰ 'ਤੇ ਏਡੇ ਵੱਡੇ ਲੋਕਾਂ ਨੂੰ, ਇਹਨੂੰ ਬਹੁਤੀ ਸਿਆਣਪ ਨਹੀਂ ਮੰਨਿਆ ਜਾਂਦਾ। ਅਸੀਂ ਕਿਸੇ ਨੂੰ ਕੋਈ ਟੈਗ ਨਹੀਂ, ਅਸੀਂ ਕਿਸੇ ਨੂੰ ਕੋਈ ਤਮਗਾ ਨਹੀਂ ਦੇ ਰਹੇ ਔਰ ਕਿਸੇ ਦੇ ਖਿਲਾਫ਼ ਨਹੀਂ, ਲੇਕਿਨ ਬਚ ਕੇ ਚੱਲਣਾ ਚਾਹੀਦਾ ਔਰ
खास तौर दे उत्ते एहो जे मौकियां ते जदों परिस्थितियां क्रूशल होण पता नहीं कदों किन्ने किदां अगे वधना है ते किन्ने पिछे जाना है ते भास्कर साहब मैनूं लगदा सानूं हुण विराम दे देना चाहीदा इस तों पहलां कि लोग सानूं छड के चले जाण कहिंदे जबान बंद कर लैणी चाहीदी है। बहुत मेहरबानी, बहुत धन्नवाद। धन्नवाद जी।